ਪੈਂਦੀ ਬੰਦਿਸ਼ ਮੈਂ ਕੋਈ ਨਾ ਡਿੱਠਾ। ਅੰਦਰੇ ਤੇ ਪਵਨ ਸੂਝਿਆ
ਗੁਰਭੇ ਟੁਕੁਨੀ ਕਰ। ਜਦੋਂ ਸੱਚੇ ਗੁਰੂ ਦੀ ਸੰਗਤ ਹੋ ਜਾਵੇ, ਸਾਹਿਬ ਕਹਿੰਦੇ ਨੇ ਉਹ ਇੰਨੀ ਸੱਚਾ ਤਾਕਤ ਦੇ ਦਿੰਦਾ ਹੈ, ਜਿਹਨਾਂ ਤੋਂ ਆਪਣਾ ਸਰੀਰ ਲੈ ਕੇ ਤੁਰਨ ਦੀ ਸੱਚਾ ਨਹੀਂ ਜਿਹਨਾਂ ਦੇ ਵਿੱਚ ਹੁੰਦੀ, ਉਹ ਪਰਬਤਾਂ ਨੂੰ ਸਰ ਕਰ ਸਕਦੇ। ਜਿਹੜੇ ਮੂਰਖ ਨੇ, ਜਿਹਨਾਂ ਨੂੰ ਕਿਸੇ ਕਿਸਮ ਦਾ ਕੋਈ ਸ਼ਬਦ ਬੋਧ ਨਹੀਂ, ਕੋਈ ਸੂਝ ਨਹੀਂ, ਗਿਆਨ ਦਾ ਕੋਈ ਕਿਸੇ ਹੱਥ ਤੱਕ ਵੀ ਕੁਝ ਵੀ ਪਤਾ ਨਹੀਂ, ਜੇ ਗੁਰੂ ਆਪਣੀ ਰਹਿਮਤ ਭਰੀ ਛੜੀ ਉਹਦੇ ਸਿਰ ਤੇ ਰੱਖ ਦੇ, ਮੂਰਖ ਚਤੁਰ ਵਕੀਤਾ ਬਹੁਤ ਗਿਆਨਵਾਨ ਉਹ ਬੁਲਾਰਾ ਬਣ ਸਕਦਾ ਹੈ, ਵਕੀਤਾ ਬੋਲਣ ਵਾਲਾ। ਅੰਦਰਲੇ ਤੇ ਭਵਨ ਸੂਝਿਆ, ਅਗਿਆਨਤਾ ਅੰਦਰਲੇ ਤਲ ਤੇ ਇੰਨੀ ਹੋਵੇ ਜਿਵੇਂ ਅੰਨਾ ਅੱਖਾਂ ਤੋਂ ਹੋਵੇ, ਇਨਸਾਨ ਦਿਸਦਾ ਕੁਝ ਨਹੀਂ। ਗੁਰੂ ਬਖਸ਼ਿਸ਼ ਕਰੇ ਕਿ ਮਨ ਸਾਡੇ ਅੰਦਰ ਜਿਹੜਾ ਮਨ ਆ ਦਿਮਾਗ ਤੋਂ ਹੁਣ ਅੱਗੇ ਲੰਘ ਜਾਏਗੀ, ਦਿਮਾਗ ਤੇ ਬੜੀ ਛੋਟੀ ਜਿਹੀ ਚੀਜ਼ ਹੈ। ਮਹਾਰਾਜ ਕਹਿੰਦੇ ਜੇ ਉੱਥੇ ਵੀ ਅੰਧਤਾ ਅਗਿਆਨਤਾ ਕਰਕੇ, ਅੰਧਤਾ ਅਗਿਆਨਤਾ ਦੀ, ਹਨੇਰਾ ਅਗਿਆਨਤਾ ਦਾ, ਜੇ ਗੁਰੂ ਛੱਡੀ ਰੱਖੇ ਐਸੇ ਗੁਰੂ ਦੇ ਉੱਤੇ ਜਿਹਨੂੰ ਗਿਆਨ ਦਾ ਕੋਈ ਤਜੁਰਬਾ ਨਹੀਂ, ਕੁਝ ਨਹੀਂ ਉਹਦੇ ਕੋਲ, ਅੰਨਾ ਹੈ ਉਹਦੇ ਕੋਲ, ਸਾਹਿਬ ਕਹਿੰਦੇ ਨੇ ਉਹ ਇੱਥੋਂ ਤੱਕ ਦੇਖ ਸਕਦਾ ਹੈ, ਤਿੰਨਾਂ ਭਾਵਨਾ ਦਾ ਗਿਆਨ ਪਾਉਣ ਹੋ ਜਾਏ। ਅੰਤ ਇੱਕ ਆਹ ਦ੍ਰਿਸ਼ਟੀ ਹੈ ਸਾਡੀ ਸੀਮਿਤ ਦਾਇਰੇ ਚ, ਜਿਹੜੀ ਜਦੋਂ ਅੰਦਰ ਦੀਆਂ ਅੱਖਾਂ ਨੇ ਜਿਹੜੀਆਂ, ਜਿਹੜਾ ਗਿਆਨ ਦਾ ਅੰਦਰ ਹੈ, ਅੰਦਰ ਜਿਹਨੂੰ ਆਪਾਂ ਨੇ ਐਕਸਪੀਰੀਅੰਸ ਵਾਲਾ, ਮਹਾਰਾਜ ਕਹਿੰਦੇ ਨੇ ਜੇ ਗੁਰੂ ਬਖਸ਼ਿਸ਼ ਕਰੇ ਗਿਆਨ ਦੇ ਅੰਦਰ ਪ੍ਰਗਟ ਹੋਣ ਦੇ ਨਾਲ, ਉਸ ਪੁਰਖ ਦੀ ਸੂਝ ਇੰਨੀ ਤੀਖਣ ਹੋ ਜਾਂਦੀ ਹੈ, ਉਹ ਖੇਨ ਵਾਹੀ ਚਾਰ ਕੁੰਡਾਂ ਦੀ ਯਾਤਰਾ ਕਰ ਸਕਦਾ ਹੈ ਐਕਸਪੀਰੀਅੰਸ ਚ, ਰੱਬ ਦੇ ਅਨੁਭਵ ਚ। ਅੰਗ ਦੇ ਤ੍ਰੀ ਭਵਨ ਸੂਝ ਹੈ, ਤਿੰਨ ਭਵਨ, ਗੁਰਭੇਦ ਪੁਨੀਤਾ। ਇਹ ਤਾਂ ਸੰਭਵ ਆ ਜੇ ਗੁਰੂ ਸੱਚਾ ਮਿਲਿਆ ਹੋਵੇ, ਫਿਰ ਜਿੰਨੇ ਮਰਜ਼ੀ ਲੈਣੇ ਹੋਏ ਉਹ ਪੁਨੀਤ ਕਰ ਦਿੰਦਾ। ਪਤੀ ਤਾਂ ਪੁਨੀਤ ਹੋਣ ਦੀ ਸੰਭਾਵਨਾ ਹੈ, ਪਰ ਜਿਹਦੇ ਉੱਤੇ ਪੁਨੀਤ ਹੋਣ ਵਾਸਤੇ ਯਕੀਨ ਕੀਤਾ ਜਾਏ, ਉਹ ਹਸਤੀ ਹੋਣੀ ਚਾਹੀਦੀ ਹੈ ਜਿਹੜੀ ਪਰਮੇਸ਼ਰ ਦੇ ਵਿੱਚ ਪੱਪੇਗਾ। ਕਹਿੰਦੇ ਨੇ ਧਰਮ ਦੀ ਦੁਨੀਆਂ 'ਚ ਮਨੁੱਖ ਪਹਿਲਾਂ ਬਿਨਾਂ ਸੂਝ ਤੋਂ ਤੁਰਦਾ ਹੈ, ਐਕਸਪੀਰੀਅੰਸ ਤੋਂ ਤੁਰਦਾ ਹੈ, ਬਿਨਾਂ ਜਾਣਕਾਰੀ ਤੋਂ ਤੁਰਦਾ ਹੈ। ਆਪਾਂ ਆਖਾਂਗੇ ਵੀ ਸਾਨੂੰ ਤਾਂ ਪਤਾ ਕਿ ਰੱਬ ਹੈਗਾ, ਗੱਲ ਪਤੇ 'ਚ ਹੋਣੀ, ਗੱਲ ਅਨੁਭਵ 'ਚ ਹੋਣੀ, ਇਹਨਾਂ ਦੋਵਾਂ ਚੀਜ਼ਾਂ 'ਚ ਫਰਕ ਹੈ। ਹਾਂ, ਜਿਹਦੀ ਹਾਜ਼ਰੀ 'ਚ ਅਸੀਂ ਬੈਠੇ ਹਾਂ ਉਹਨੂੰ ਜ਼ਰੂਰ ਅਨੁਭਵ ਆਊਗਾ, ਉਹਨੂੰ ਜ਼ਰੂਰ ਪਤਾ ਹੈਗਾ। ਜੇ ਅਸੀਂ ਅਸਹਿਜਤਾ 'ਚ ਵੀ ਆ ਕੇ ਬੈਠੇ, ਅਗਿਆਨਤਾ 'ਚ ਵੀ ਆ ਕੇ ਬੈਠੇ, ਉਹਦੇ ਕੋਲ ਸਮਰੱਥਾ ਹੈਗੀ ਹੈ ਵੀ ਉਹ ਸਾਨੂੰ ਉਹਦੇ ਦਰਸ਼ਨ ਦੀਦਾਰ ਕਰਾ ਸਕਦਾ ਹੈ, ਸਾਡੀ ਪਤਿਤਾ ਨੂੰ ਪੁਨੀਤ ਕਰਨ ਦੀ ਉਹ ਸੱਤਿਆ ਰੱਖਦਾ ਹੈ, ਕਿਉਂਕਿ ਉਹ ਆਪ ਪੁਨੀਤ ਆ। ਸ਼ਬਦ ਇਹਨਾਂ ਨਿਰਮਲ ਮਹਿਮਾ ਸਾਧੂ ਸੰਗ ਕੀ ਸੰਗਤੋਂ ਮੇਰੇ ਮਿੱਤਰ, ਸਾਹਿਬ ਕਹਿੰਦੇ ਨੇ ਹੁਣ ਗੁਰੂ ਦੀ ਮਹਿਮਾ ਮੇਰੇ ਕੋਲੋਂ ਸੁਣੋ। ਸਾਧੂ ਸੰਗ, ਸਾਧੂ ਦੇ ਗੁਰੂ, ਸੰਗ ਦੇ ਸੰਗਤ, ਸਾਧ ਸੰਗਤ ਵੀ ਭਾਵ ਨਹੀਂ ਉਪਜੈ, ਭਾਵ ਵੀ ਭਗਤ ਨਾ ਹੋਏ ਤੇ। ਬੜੀ ਕਮਾਲ ਦੀ ਇਹ ਪੰਕਤੀ ਹੈ ਭਗਤ ਰਵਿਦਾਸ ਜੀ ਦੀ ਸ਼ਬਦ ਦੇ ਵਿੱਚ, ਔਰ ਇਹ ਬੇਸਿਕ ਥਿਊਰੀਆਂ ਰੰਗੇ ਹੁੰਦੀ। ਮੈਂ ਹੋਈ ਕੋਟ ਅੱਗ ਹਰੇ, ਗੁਰੂ ਦੀ ਸੰਗਤ 'ਚ ਹੋ ਕੀ ਸਕਦਾ, ਮੈਲ ਉੱਤਰ ਜਾਂਦੀ ਹੈ। ਜਿਵੇਂ ਸਰੀਰ ਦੀ ਮੈਲ ਕਾਰਨ ਦਾ ਯਤਨ ਆਪਾਂ ਸਾਰੇ ਜਾਣਦੇ ਹਾਂ ਵੀ ਉਹਦੇ ਵਾਸਤੇ ਬਿਨਾਂ ਪਾਣੀ ਨਹੀਂ ਚਾਹੀਦਾ, ਸਾਬਣ ਨਹੀਂ ਚਾਹੀਦਾ। ਮਹਾਰਾਜ ਪਾਣੀ 'ਚ ਵੀ ਦੱਸਦੇ ਨੇ ਜੇ ਸਾਬਣ ਲਈ ਹੈ ਉਹ ਧੋਏ, ਮੂਤ ਪਲੀ ਤੇ ਕੱਪੜ, ਮੈਲ ਜਿੰਨੀ ਮਰਜ਼ੀ ਆ ਗਈ ਸਾਬਣ ਨਾਲ ਸਾਫ਼ ਹੋਣ ਦੀ ਸੰਭਾਵਨਾ। ਮੂਤ ਪਲੀ ਤੇ ਕੱਪੜ ਹੋਏ ਜੇ ਸਾਬਣ ਨਹੀਂ ਹੈ ਉਹ ਧੋਏ, ਭਰੀ ਹੈ ਮਤ ਪਾਪਾਂ ਕੈ ਸੰਗ, ਉਹ ਧੋ ਪਹਿਨਾ ਹੈ ਕਿ ਬਾਵਜੂਦ ਵੀ ਇਹ ਨਿਯਮ ਕਰੀ ਜਾਣ ਤੁਹਾਨੂੰ ਜਗਤ ਗੁਰੂ
स्वामी हम कहिए है कलयुग के कामी आदि संदेह दी हालत तो ये क्यों मां बाबा जी कहने ने पंच जुए को मान जो पीला रहे हो पाल पाल हर जुते अंतर पाए भी बाबा साधा सुन ले आज के पांच के कहने जोरा जादे ने बार बार संकेत लेने तो साहिब कहने ये भी कोई काम नहीं हो सकता है कामी आज जे गुरु सच्चा मिल जाए मैं कोई कोट आग हरे व्यंत जन्मों के कथे बीते पाव पाव करें मैं कोई कोट अग हरे निर्म कोट अग हरे निर्मल पाए जीता जो गुरु ने बख्शिश की थी फिर वो पाप भी नाश हो गए मैल युक्त की मन तो निर्मल हो गया कपड़ा पहना साफ होता है फिर मैल चढ़ गई इसका मतलब मैल कर दो फिर साफ हो जाता है भी सफाई होगा बेसिक रूल सफाई मौजूद है बस मैल उत्ते चढ़ेगी और मैल को लाने का तरीका साफ होना मन साडा निर्मल ही सी मन को जो स्वरूप है परमेश्वर का ही सी गा आप सारे शब्द बड़ी बड़ी पढ़ते हैं मैल कितों चढ़ेगी चलो ये माया के बीच आया फिर मैल चढ़ेगी मैल चढ़न के बावजूद भी अंदर साफ होने की संभावना मौजूद है बस ये जिमें मैल कपड़े कटन के थ्योरी साबन के जरिए पानी चाहता हूं एवं इतने शब्द विस्तृत के अभ्यास के नाम गुरु साहब जी मन साफ करने की युक्ति दसते हैं निर्मल रहे चीता साहब कहने फिर निर्मल हो जाएगा सीधा निर्मल मैल चढ़ी वक्रा हो गया गुरु की बख्शिश न फिर निर्मल मैल नहीं ऐसी भगत को बिंद की कीट हस्ती जीता कीड़े ने हाथी को फतेह कर लिया कीड़ी ने ये किवें होया कीड़ी निमरता हाथी अहंकार साडे अंदर बैठा है अहं नूं निमरता फतेह कर लेंदी है जे वो भाव जिहड़ा साडा वो गुरु के नाम जुड़िया निम्रता ये नहीं होती भी कोई जोर आदर पर ऐसे जोर जबरदस्ती करता तो तुझे आप जोड़ो भी नहीं प्राप्त है नहीं मेरे लिए जो जेठ बाबे का माँ जो मनान रहे हैं ना प्रकाश को वो बाबे ने संदेह नहीं सिखाया कि जेठ कोई जोर तब जबरदस्ती करे तो जिस उन्मार को भी तुम जा प्राप्त है इधर सीन के ना लगना अशस्त्र केस के वास्ते रखे इस बारी शरीर पद्धति और फायदा अंदर मानसिक पद्धति फाइट शब्द के नाम इस शुद्ध के शब्द के नाम विकार के मुकाबले के जाना तो सर कह रहे हैं मन जीत्या जा सकता है मन के अहं जे गुरु की बख्शिश नाल का प्रेम वस्ते निम्न भाव अंदर जन्म लवे कीट हस्ती जीता गुरबाणी जी महाराज जी ने उदाहरण दिया गुस्ताखी ने सत्संग जी किमा भी टाइम ज्यादा हो जाएगा पांच चार दिन महाराज कहते हैं कि परमेश्वर जो है बाबा कबीर जी का शब्द है हर है खान रेत में बिखरे हो चींटी चुनी हाथी चुनी ना जाए कहो कबीर गुर भली बुझाई कीटी होए बेकार अंदर भी परमेश्वर का नाम है मैं समझो कि जिवें रेत के विच खंड है कि दाना है हाथी अहं मनुख की आकड़ वो जा के लिए वो चुक नहीं सकता क्योंकि जब वो सुनना चुकने की कोशिश करता है हवा का प्रेशर इतना होता है वो विचों फैल दिया वो दे रेडियो के मुंह लग गई कीड़ी जितनी सत्य है वो दे जो होना परमेश्वर को उस रेत के विचों कल्ले एक खंड के दाने में चुकने की समर्थ है तो स्वरूपता जिनी बरीक और निवर भाव के भाव के विच गई विकार का जिन्ना मर्जी गलबा हो उसके विचों शब्द हर देगी जो तो अभ्यास करते हैं कि अभ्यासी बुद्ध ने जानते हैं कि असं जो अंदर जपना शुरू करते हैं नाल दी नाल साडी जदोजहद शुरू होंगी है जो जो कीनो आपको किस अपाए नाम दीता परमेश्वर ने जिदे ते बख्शिश करके गुरु के राही उन्होंने अपना बना लिया फिर परमेश्वर अपाए नाम दे वो किसी को नहीं करता निर्भव जप है सगल भाव मिट है सिंह बिलाई होए गए त्रिन बेन दिखेगा
ਸੇਸ਼ੇ ਵਿਦਾਈ ਕਿਰਤੀ ਹੋ ਗਿਆ, ਕੋਈ ਨਿਮਨਤਾ ਭਾਵ ਕੋਈ ਕੀੜੀ ਤੇ ਹਸਤੀ ਵਾਲੀ ਜਿਹੜੀ ਮਨ ਦੀ ਅੰਦਰ ਦੀ ਅਵਸਥਾ ਹੈ। ਮਹਾਰਾਜ ਕਹਿੰਦੇ ਨੇ ਉਹ ਨਿਮਤ ਭਾਵ ਦੇ ਵਿੱਚ ਆ ਗਈ, ਸ਼ਰਮ ਕਰਕੇ ਤਮ ਆਦਿ ਕਰੋ। ਤ੍ਰਿਣ ਮੇਲ ਕੀਤਾ, ਤ੍ਰਿਣ ਟੀਲਾ ਮੇਲ ਪਹਾੜ, ਜਦੋਂ ਕੋਈ ਕੋਈ ਸਾਡੀ ਔਕਾਤ ਨਹੀਂ ਸੀ ਉਹਨੇ ਚੁੱਕ ਕੇ ਉੱਥੇ ਬਿਠਾ ਦਿੱਤਾ ਜਿਹਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਬਖਸ਼ਿਸ਼ ਸੀ, ਜਦੋਂ ਉਹਨਾਂ ਨੇ ਸਾਨੂੰ ਖੰਡੇ ਵਾਟੇ ਦਾ ਅੰਮ੍ਰਿਤ ਛਕਾਇਆ, ਸਿਸਟਮ ਤੇ ਉਹੀ ਸੀ, ਸਭ ਕੁਝ ਉਹੀ ਸੀ, ਬਸ ਉਹਦੇ ਵਿੱਚੋਂ ਤੁਹਾਨੂੰ ਇੱਕ ਇੱਕ ਇਹੋ ਜਿਹੀ ਦੇ ਦਿੱਤੀ, ਜਿੰਨਾ ਚਿਰ ਤੱਕ ਆਪ ਲੈਣ ਰਹੇਗਾ ਅਤਰਤੀ ਰਹੂਗੀ, ਉਹਨਾਂ ਚਿਰ ਤੱਕ ਇਹਦੇ ਵਿੱਚ ਕੋਈ ਕਿਸੇ ਕਿਸਮ ਦਾ ਚੇਂਜ ਨਹੀਂ ਕਰ ਸਕਦਾ, ਇਹਨੂੰ ਚੈਲੇਂਜ ਨਹੀਂ ਕੀਤਾ ਜਾ ਸਕਦਾ। ਜਿਹੜਾ ਮਹਾਰਾਜ ਜੀ ਨੇ ਪੂਰਨ ਪੁਰਖ ਦੀ ਆਈਡੈਂਟੀ ਧਰਤੀ ਦੇ ਖਾਲਸੇ ਦੇ ਰੂਪ ਚ ਕਰਾਈ, ਸ਼ਰਮ ਕਰਕੇ ਕੰਮ ਆਦਕੋ ਤੇ ਗਣੀ ਤਰੀਕਾ। ਕਈ ਉਦਮ ਕਰ ਕੀਤਾ ਜਾਂਦਾ ਸੀ, ਥੋੜਾ ਥੋੜਾ ਕੁਝ ਪ੍ਰਾਪਤ ਕਰਨ ਨੂੰ ਪੱਲੇ ਕੁਝ ਨਹੀਂ ਸੀ ਪੈਂਦਾ। ਮਹਾਰਾਜ ਕਹਿੰਦੇ ਨੇ ਹੁਣ ਉਦਮ ਕੀਤਾ ਥੋੜੇ ਵਾਸਤੇ, ਉਹਨੇ ਇੰਨਾ ਦੇ ਦਿੱਤਾ ਵੀ ਜਿਹੜਾ ਸਾਂਭਿਆ ਨਹੀਂ ਜਾਂਦਾ। ਪਰ ਇਹ ਸਿਰਫ ਪਦਾਰਥ ਦੇ ਪੱਧਰ ਦੀ ਗੱਲ ਨਹੀਂ ਸਮਝ ਸਕਦੇ, ਕਈ ਦੀਆਂ ਗੱਲਾਂ ਨਾ ਅਭਿਆਸ ਕਰਦੇ ਹਾਂ ਆਪਾਂ ਬਾਬੇ ਦੀ ਬਾਣੀ ਦੇ ਨਾਲ ਜੁੜਨ ਦਾ, ਵਾਹਿਗੁਰੂ ਨੂੰ ਯਾਦ ਕਰਨ ਦਾ, ਬੜਾ ਚਿਰ ਇਹ ਜਦੋਂ ਜੈ ਚੱਲਦੇ ਰਹਿੰਦੀ ਪ੍ਰਾਪਤੀ ਕੁਝ ਨਹੀਂ ਹੁੰਦੀ। ਜਦੋਂ ਉਹਦੀ ਬਖਸ਼ਿਸ਼ ਹੁੰਦੀ ਹੈ, ਖੇਲ ਮੈਂ ਨੀਚ ਕੀਟ ਕੋ ਰਾਜ, ਇਹ ਉਹਦੀ ਬਖਸ਼ਿਸ਼ ਆ, ਉਹਦੇ ਕੋਲ ਇਹਦੀ ਤਾਕਤ ਆ। ਸ਼ਰਮ ਕਰਕੇ ਨਾ ਮਾਲਕੋ ਤੇ ਗਣੀ ਨਹੀਂ ਤਾਂ ਆਪਣੇ ਇੰਨੇ ਅਮੀਰ ਹੋ ਗਏ। ਬਾਬਾ ਰਵਿਦਾਸ ਜੀ ਆਉਂਦੇ ਨੇ, ਜਿਹੜੇ ਅਮੀਰ ਲੰਘਦੇ ਸਨ ਤੇ ਮੈਨੂੰ ਸਮਝਦੇ ਸਨ ਕਿ ਇਹ ਚਰਾਈ 'ਚ ਬੈਠਾ ਜੁੱਤੀਆਂ ਗੱਡਣ ਵਾਲਾ ਚਮਾਰ ਆ। ਹੁਣ ਉਹ ਵਿਪਤ ਉਹ ਲੋਕ ਜਿਹੜੀ ਅਪਰ ਕਲਾਸ ਆਪਣੇ ਆਪ ਨੂੰ ਸਮਝਦੇ ਲਈ ਸ਼ੁੱਧਰ ਆ, ਕਹਿੰਦੇ ਨੇ ਹੁੰਦੇ ਵਿਪਤ ਪ੍ਰਧਾਨ ਉਹੀ ਲੋਕ ਬਾਬਾ ਰਵਿਦਾਸ ਜੀ ਆਉਂਦੇ ਨੇ ਡੰਡੌਤ ਕਰਕੇ ਲੰਘਦੇ। ਕਾਰਨ ਇਹ ਤੇਰੇ ਨਾਲ ਜੁੜਨ ਕਰਕੇ ਐਵੇਂ ਹੋ ਗਿਆ। ਉਹ ਵਿਪਤ ਪ੍ਰਧਾਨ ਲੋਕ ਜਿਹੜੇ ਸਨ, ਵਿਪਤ ਉੱਚੀ ਕੁਲ ਵਾਲੇ ਪ੍ਰਧਾਨ ਜਿਹਨਾਂ ਦੇ ਕੋਲ ਅਥਾਰਟੀ ਆ, ਹੁਣ ਉਹ ਲੋਕ ਝੁੱਕ ਕੇ ਲੰਘਦੇ। ਕਾਰਨ ਇਹ ਆ, ਤੇਰੀ ਬਖਸ਼ਿਸ਼ ਦੇ ਪਾਤਰ ਹੋਣ ਤੋਂ ਬਾਅਦ ਕਵਨ ਵਡਾਈ ਕਹਿ ਸਕੂੰ ਦੇ ਅੰਤ ਗੁਰੀ ਦਾ। ਸਾਹਿਬ ਕਹਿੰਦੇ ਉਹਦੇ ਸਿਫਤਾਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ, ਨਾ ਪਰਮੇਸ਼ਰ ਦੀਆਂ ਨਾ ਹੀ ਗੁਰੂ ਦੀਆਂ। ਗੁਰੂ ਪਰਮੇਸ਼ਰ ਇੱਕੋ ਜਾਣ, ਗੁਰਮਤ ਦੋਵੇਂ ਚੀਜ਼ਾਂ ਨੂੰ ਕਦੀ ਵੱਖ ਕਰਕੇ ਨਹੀਂ ਦੇਖੀ, ਨਾ ਪਰਮੇਸ਼ਰ ਨੂੰ ਨਾ ਗੁਰੂ। ਗੁਰੂ ਸਰੀਰ ਰੂਪ ਚ ਮੌਜੂਦ ਆ ਤਾਂ ਵੀ ਪਰਮੇਸ਼ਰ ਉਹਦੇ ਚੋਂ ਭਿੰਨ ਨਹੀਂ, ਗੁਰੂ ਸ਼ਬਦ ਰੂਪ ਚ ਮੌਜੂਦ ਆ ਆਪੋ ਆਪ ਪਾਣੀ ਮੇਰੇ ਨਿਰੰਕਾਰ ਹੈ, ਇਹ ਫਿਰ ਵੀ ਉਹਦੇ ਚੋਂ ਭਿੰਨ ਨਹੀਂ। ਕਰਕੇਵਾ ਮੋਹੇ ਨਾਮ ਦੇਵੋ ਨਾਨਕ ਦਰ ਸਰੇਤਾ। ਸਰੇਤਾ ਕਹਿੰਦੇ ਨੇ ਮਨ ਤੇ ਗੋਲਾ, ਜਿਹੜਾ ਹਰ ਸਮੇਂ ਆਪਣੇ ਮਾਲਕ ਦੇ ਅੱਗੇ ਉਹਦੀ ਇਜਾਜ਼ਤ ਨਾਲ ਹੀ ਉਹਦੇ ਸਰੀਰਕ ਮੂਵਮੈਂਟ ਵੀ ਉਹਦੀ ਉਹਦੀ ਇਜਾਜ਼ਤ ਨਾਲ ਹੁੰਦੀ। ਗੁਲਾਮ ਇਸ ਕਿਸਮ ਦਾ ਇਨਸਾਨ ਹੁੰਦਾ ਹੈ ਜਿਹੜਾ ਆਪਣੇ ਮਾਲਕ ਦੇ ਇਸ਼ਾਰੇ ਤੋਂ ਬਿਨਾਂ ਫਿਜ਼ੀਕਲੀ ਵੀ ਉਹ ਮੂਵ ਨਹੀਂ ਕਰ ਸਕਦਾ। ਗੁਲਾਮੀ ਜਿਹੜੇ ਗੁਲਾਮਾਂ ਦੀ ਕੰਡੀਸ਼ਨ ਹੈ, ਕਦੀ ਜਦੋਂ ਉਹਦੇ 'ਚ ਥੋੜ੍ਹਾ ਬਹੁਤ ਜਾਣਕਾਰੀ ਹਾਸਿਲ ਕਰਨ ਦਾ ਮੌਕਾ ਮਿਲਿਆ ਤਾਂ ਦੇਖਿਓ, ਗੁਲਾਮ ਨੂੰ ਇੰਨਾ ਹੁਕਮ ਨਹੀਂ ਵੀ ਉਹ ਆਪਣੀ ਮਰਜ਼ੀ ਨਾਲ ਆਪਣੇ ਸਰੀਰ ਨੂੰ ਮੂਵ ਕਰੇ ਕਿਸੇ ਪਾਸੇ, ਜਿੱਥੇ ਬਿਠਾਇਆ ਉੱਥੇ ਪੜੇਗਾ। ਜੇ ਉਹਨੂੰ ਥੱਲੇ ਵੇਖਣ ਵਾਸਤੇ ਕਿਹਾ ਉਹ ਤੁਹਾਡੇ ਲੱਕ ਚੁੱਕ ਕੇ ਵੇਖ ਨਹੀਂ ਸਕਦਾ। ਇਹ ਤੂੰ ਗੁਲਾਮ ਦੀ ਗੱਲ ਹੈ, ਤਾਂ ਮਹਾਰਾਜ ਕਹਿੰਦੇ ਨੇ ਵੀ ਦਰ ਸਰੀਤਾ, ਤੇਰੇ ਦਰ ਦਾ ਜਿਹੜਾ ਗੋਲਾ ਗੁਲਾਮ ਮੰਗਦਾ, ਦੋਵੇਂ ਤਰ੍ਹਾਂ ਦੀ ਹਰ ਤਰ੍ਹਾਂ ਦੀ ਮਹਾਰਾਜ ਜੀ ਨੇ ਗੱਲ ਕੀਤੀ। ਗੁਲਾਮ ਸ਼ੇਰ ਦੇ ਕੋਲ ਰਹਿੰਦਾ, ਸ਼ੇਰ ਨੇ ਕਰੇ ਬਹੁਤ ਸੋਹਣੇ ਖਰਬੂਜੇ ਮੰਗਾਏ, ਉਹ ਜਿਹੜੀ ਚੀਜ਼ ਆਪ ਖਾਂਦਾ ਪਹਿਲਾਂ ਟੇਸਟ ਕਰਾਉਂਦਾ ਗੁਲਾਮ ਨੂੰ, ਕਾਰਨ ਇਹ ਤਾਂ ਕਿ ਉਹ ਡਾਇਰੈਕਟ ਉਹਦੇ 'ਤੇ ਅਸਰ ਨਾ ਹੋਵੇ, ਜੇ ਉਹ ਚੀਜ਼ ਦੇ ਵਿੱਚ ਕੋਈ ਫਾਲਟ ਹੋਏ ਤਾਂ ਉਹ ਪਹਿਲਾਂ ਉਹਦੇ 'ਤੇ ਹੋ ਜਾਵੇ। ਉਸ ਸਮੇਂ ਨੇ ਖਰਬੂਜਾ ਨੂੰ ਦਿੱਤਾ, ਉਹਨੇ ਇੱਕ ਫਾੜੀ ਖਾਧੀ, ਦੋ ਫਾੜੀਆਂ ਖਾਧੀਆਂ, ਤੀਜੀ ਫਾੜੀ ਉਹ ਸ਼ੇਰ ਖਾਂਦਾ ਵੀ ਹੁਣ ਮੈਨੂੰ ਦਿਓ, ਉਹਨੇ ਖਾਧੀ ਬਹੁਤ ਕੌਮੀ ਸੀ, ਸ਼ੇਰ ਨੇ ਸੜਕੀ, ਉਹਨੇ ਆਪਣੇ ਗੁਲਾਮ ਨੂੰ ਲੱਤ ਮਾਰੀ, ਕਹਿੰਦਾ ਵੀ ਤੂੰ ਮੈਨੂੰ ਦੱਸਿਆ ਕਿਉਂ ਵੀ ਇਹਦੇ 'ਚ ਖੋਟਾ ਵੀ ਇਹ ਕੌਮੀ ਆ। ਕਹਿੰਦਾ ਉਹਨੇ ਫਿਰ ਕੋਈ ਜਵਾਬ ਦਿੱਤਾ, ਮੈਂ ਤੁਹਾਡਾ ਮੈਂ ਗੁਲਾਮ ਹਾਂ, ਪਰ ਗੁਲਾਮ ਆਪਣੇ ਮਾਲਕ ਦੇ ਦਿੱਤੇ ਜ਼ਹਿਰ ਨੂੰ ਵੀ ਸੱਤ ਵਚਨ ਕਰਕੇ ਕਹਿੰਦਾ ਛੱਡਦਾ, ਉਹਦੇ 'ਚ ਉਹਨੂੰ ਖੋਟ ਨਹੀਂ ਨਜ਼ਰ। ਗੁਲਾਮੀ ਇਸ ਕਿਸਮ ਦੀ ਜਿਹੜੀ ਰੱਬੀ ਪ੍ਰੇਮ ਦੇ ਵਿੱਚ ਕਦਮ ਉੱਚ ਟੀਕੇ, ਤਾਂ ਮਹਾਰਾਜ ਜੀ ਉਹ ਸ਼ਬਦਾਂ ਨੂੰ ਇਹ ਸ਼ਬਦ ਐਵੇਂ ਨਹੀਂ ਰਹੇ ਕਿ ਤੂੰ ਉਹਦੇ 'ਚ ਇਹ ਆ ਵੀ ਜੇ ਤੋਂ ਮਾਲਕ ਦੇ ਉੱਤੇ ਤੁਹਾਨੂੰ ਸ਼ੰਕਾ ਹੈ, ਤੁਸੀਂ ਉਹਦੀ ਖੁਸ਼ੀ ਦੇ ਕਦੀ ਪਾਤਰ ਨਹੀਂ ਬਣ ਸਕਦੇ। ਜੇ ਸਿੱਖ ਨੂੰ ਗੁਰੂ 'ਤੇ ਸ਼ੰਕਾ ਹੈ,
ਉਹ ਗੁਰੂ ਦੀ ਖੁਸ਼ੀ ਦਾ ਕਦੀ ਪਾਤਰ ਨਹੀਂ ਬਣ ਸਕਦਾ। ਜਿਹਨੂੰ ਗੁਰੂ ਦੀ ਸ਼ੰਕਾ ਹੈ, ਪਰਮੇਸ਼ਵਰ ਦੇ ਪ੍ਰਤੀ ਉਹਦੇ ਮਨ 'ਚ ਕਦੀ ਗਿਆਨ ਦਾ ਜਾਗਰਣ ਨਹੀਂ ਹੋ ਸਕਦਾ। ਇਸ ਕਰਕੇ ਮਹਾਰਾਜ ਰਹਿਮਤ ਕਰਨ ਸਾਡਾ ਸਾਰਿਆਂ ਦਾ ਯਕੀਨ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਤੇ, ਉਹਨਾਂ ਦੀ ਬਾਣੀ, ਉਹਨਾਂ ਦੇ ਕੌਤਕਾਂ 'ਤੇ, ਸਾਡੇ ਇਤਿਹਾਸ 'ਤੇ, ਸਾਡੀ ਹਰ ਉਸ ਗੱਲ 'ਤੇ ਬਣੇ, ਜਿਹਦੇ ਕਰਕੇ ਅੱਜ ਦੁਨੀਆ ਸਾਨੂੰ ਇੱਕ ਚੰਗੇ ਸੱਚੇ ਸੁੱਚੇ ਰੁਤਬੇ ਦੇ ਰੂਪ ਦੇ ਵਿੱਚ ਜਾਣਦੀ ਅਤੇ ਪਹਿਚਾਣਦੀ ਔਰ ਉਹ ਸਲਿਊਟ ਕਰਦੇ, ਅਸੀਂ ਉਹਨੂੰ ਬਰਕਰਾਰ ਰੱਖ ਸਕੀਏ। ਕਿਰਪਾਲੂ ਪਾਤਸ਼ਾਹ ਜੀ ਆਪਣੇ ਦਰ ਤੋਂ ਇਹ ਦਾਤ ਸਾਡੇ ਸਾਰਿਆਂ ਦੀ ਝੂਰੀ ਪਾਉਣ, ਉਹ ਝੂਰੀ ਖਿਮਾ। ਆਪ ਸਭ ਉਸ ਦਾ ਬਹੁਤ ਬਹੁਤ ਧੰਨਵਾਦ, ਗੁਸਤਾਖੀਆਂ ਲਈ ਮਾਫ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।